नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। जालंधर के पौश इलाके लाजपत नगर में पुलिस और नशा तस्करों के बीच हुई मुठभेड़, एक तस्कर घायल, हथियार व नशीली पदार्थ किए बरामद। जालंधर कमिश्नरेट पुलिस ने महिला से छेड़छाड़ करने वाले दो आरोपियों को किया गिरफ्तार, वारदात में इस्तेमाल किया गया हथियार किया बरामद। बठिंडा एसटीएफ की टीम ने दो नशा तस्करों को किया गिरफ्तार, 260 ग्राम हेरोइन, 1350 नशीली गोलियां की बरामद। और अब हलचल विस्तार से। जालंधर के पौश इलाके लाजपत नगर में कमिश्नरेट पुलिस और नशा तस्करों के बीच मुठभेड़ की सनसनीखेज घटना सामने आई है। इस मुठभेड़ में एक तस्कर गोली लगने से गंभीर रूप से घायल हो गया, तो वहीं घटनास्थल पर पुलिस और तस्करों के बीच हुई गोलीबारी ने इलाके में दहशत फैला दी है। प्राप्त जानकारी के अनुसार पुलिस को एक गुप्त सूचना मिली थी कि कुछ नशा तस्कर शहर में नशीले पदार्थों की बड़ी खेप सप्लाई करने की फिराक में हैं। सूचना मिलते ही पुलिस की एक विशेष टीम को हरकत में लाया गया और संदिग्ध तस्करों पर नजर रखी जाने लगी। वहीं पुलिस ने तस्करों का पीछा शुरू किया, लेकिन तस्करों ने पुलिस की गाड़ी देख भागने की कोशिश की। जब पुलिस ने उन्हें घेरने की कोशिश की तो तस्करों ने अचानक पुलिस पर गोलीबारी शुरू कर दी। जवाबी कार्रवाई में पुलिस ने भी फायरिंग की, जिसमें एक तस्कर गोली लगने से घायल हो गया। वहीं पुलिस ने मौके से हथियार और भारी मात्रा में नशीले पदार्थ बरामद किए हैं और घायल तस्कर को अस्पताल ले जाया गया, जबकि बाकी तस्करों की तलाश की जा रही है। जालंधर से हलचल के लिए कैमरामैन रजनीश शर्मा की रिपोर्ट। पुलिस कमिश्नरेट जालंधर स्वप्न शर्मा के दिशा निर्देशों पर जालंधर कमिश्नरेट पुलिस महिलाओं और नागरिकों की सुरक्षा सुनिश्चित करने के लिए प्रतिबद्ध है। इसी कड़ी में 27 अगस्त 2024 को एक महिला के साथ छेड़छाड़ का मामला सामने आया था। वे घटना के अनुसार शौर्य ग्रीन अपार्टमेंट्स के पास एक महिला पैदल चल रही थी, जब एक कार में बैठे दो लोगों ने उसे छेड़ने की कोशिश की। इसी घटना के तहत सूचना मिलते ही थाना रामा मंडी पुलिस की टीम घटना स्थल पर पहुंची और गत दिवस मामला दर्ज किया गया। वहीं आरोपी गगनदीप सिंह और कुलबीर सिंह, दोनों निवासी चक राजू सिंह थाना बुल्लोवाल होशियारपुर, को पुलिस ने गिरफ्तार कर दिया है। इन गिरफ्तारियों के साथ जालंधर कमिश्नरेट पुलिस ये संदेश देना चाहती है कि महिलाओं के खिलाफ अपराध को किसी भी रूप में सहन नहीं किया जाएगा और दोषियों के खिलाफ सख्त कार्रवाई की जाएगी। जालंधर से हलचल के लिए कैमरामैन रजनीश शर्मा की रिपोर्ट। नरेश जैन की होया जी, सर ਤੁਹਾਡਾ ਹੋਇਆ ਜੀ ਇਦਾਂ, ਸਾਡੇ ਥੱਲੇ ਰਹਿੰਦੇ ਆ ਦੋਸਤ, ਉਹਨਾਂ ਦੀ ਲੜਕੀ ਸੈਰ ਕਰ ਰਹੀ ਸੀ ਤੇ ਉਹ ਉਧਰੋਂ ਦੋ ਮੁੰਡੇ ਆਏ ਕਾਰ ਦੇ ਵਿੱਚ, ਪਤਾ ਨਹੀਂ ਦਾਰੂ ਦੂਰੂ ਪੀਤੀ ਹੋਣੀ ਉਹਨਾਂ ਨੇ ਤੇ ਆਪਣੇ ਉਹਨੂੰ ਕਹਿਣ ਲੱਗੇ, ਉਹਨੂੰ ਕਿਡਨੈਪ ਕਰਨ ਦੀ ਉਹਨਾਂ ਕੋਸ਼ਿਸ਼ ਕੀਤੀ ਲੜਕੀ ਨੂੰ ਹਾਂਜੀ ਲੜਕੀ ਨੇ ਫਿਰ ਬਾਂਹ ਛੁੜਾ ਲਈ ਆਪਣੇ ਤੇ ਫਟਾਫਟ ਦੌੜੀ ਆਈ ਅੰਦਰ, ਪਾਪਾ ਆਈ ਉਹ ਨਹੀਂ ਲੜਕੀ ਉੱਥੇ ਉੱਥੇ ਦੀ ਰਹਿਣ ਵਾਲੀ ਅਸੀਂ ਉੱਥੇ ਆ ਅਸੀਂ ਗਰਾਊਂਡ ਰੋਡ ਦੇ ਰਹਿੰਦੇ ਹਾਂ ਸੈਰ ਕਰ ਰਹੀ ਸੀ ਲੜਕੀ ਨਾਲ ਹਾਂਜੀ ਉੱਥੇ ਫਲੈਟ ਉਹਨਾਂ ਦੇ ਫਲੈਟ ਦੇ ਬਾਹਰ ਉਹ ਬਾਹਰ ਸੈਰ ਕਰ ਰਹੀ ਆ ਆਪਣੇ ਅਪਾਰਟਮੈਂਟ 'ਚ ਸੈਰ ਕਰ ਰਹੀ ਸੀ ਤੇ ਆਪਣੇ ਉਹ ਫਿਰ ਅਸੀਂ ਬਾਹਰ ਆਏ ਸਾਰੇ ਜਣੇ ਤੇ ਉਹ ਅੰਦਰੋਂ ਫਿਰ ਇਹਨਾਂ ਨੇ ਭਰਾ ਆਪਣੇ ਸਾਲੇ ਸਾਹਿਬ ਨੂੰ ਵੀ ਬੁਲਾ ਲਿਆ, ਸਾਰਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੇ ਫਿਰ ਨਾ ਆਪਣੇ
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਆਪਣੇ ਕੁੜੀ ਦੇ, ਤੁਸੀਂ ਕਹਿੰਦੇ ਜੀ ਅਸੀਂ ਨਹੀਂ ਕੀਤਾ। ਮੈਂ ਕਿਹਾ ਜੀ ਕੁੜੀ ਝੂਠ ਵਾਲਾ ਬੋਲਦੀ ਹੈ। ਉਹ ਫਿਰ ਉਹਨਾਂ ਨੇ ਗੰਡਾਸਾ ਲਿਆ ਕੇ ਨਾ ਦੋਨੋਂ ਹੱਥ ਤੇ ਮੈਂ ਫਿਰ ਧੌਣ ਤੇ ਮਾਰਿਆ ਲੱਗਾ ਨਾ, ਮੈਂ ਉਹਦੇ ਬਾਂਹ ਫੜਨ ਲੱਗਾ ਤੇ ਮੇਰੇ ਹੱਥੇ ਮੇਰੇ ਹੱਥੇ ਮਾਰਿਆ ਵੀ ਮੇਰੇ ਟਾਂਕੇ ਲੱਗੇ। ਦੱਸ ਨਹੀਂ ਕਿ ਨੰਬਰ ਵਗੈਰਾ ਗੱਡੀ ਦਾ ਪਤਾ ਲੱਗਾ ਨੰਬਰ ਜਿਹੜੇ ਵਿਅਕਤੀ ਨੇ ਹਮਲਾ ਕੀਤਾ ਉਹ ਦੇਖੇ ਕਦੀ ਤੁਸੀਂ ਪਹਿਲਾਂ? ਕਿਵੇਂ ਦੇਖਦੇ ਸਰ ਕਿ ਇੰਨੀ ਗੁੰਡਾਗਰਦੀ ਜਿਹੜੀ ਆ ਹੋ ਰਹੀ ਆ, ਇਸ ਕਿਵੇਂ ਲੈਂਦੇ ਇਹਨੂੰ? ਅੱਛਾ ਏਰੀਆ ਤੁਹਾਡਾ, ਕਲੋਨੀ ਅੱਛੀ ਕਲੋਨੀ, ਉੱਥੇ ਏਦਾਂ ਦੇ ਕੰਮ ਹੋਣ ਤਾਂ ਬੜੀ ਮਾੜੀ ਗੱਲ ਆ, ਬੜੀ ਮਾੜੀ ਗੱਲ ਆ ਜੀ। ਅਸੀਂ ਤਾਂ ਕੀ ਕਹਿ ਸਕਦੇ ਹੁਣ। ਪੰਜਾਬ ਸਰਕਾਰ ਦੁਆਰਾ ਨਸ਼ੇ ਕੇ ਖਿਲਾਫ ਚਲਾਈ ਗਈ ਮੁਹਿੰਮ ਕੋ ਉਸ ਸਮੇਂ ਬੜੀ ਸਫਲਤਾ ਹਾਸਿਲ ਹੋਈ ਜਬ STF ਬਠਿੰਡਾ ਦੁਆਰਾ ਦੋ ਨੌਜਵਾਨੋਂ ਕੋ 260 ਗ੍ਰਾਮ ਹੈਰੋਇਨ ਔਰ 350 ਨਸ਼ੀਲੀ ਗੋਲੀਓ ਸਹਿਤ ਕਾਬੂ ਕੀਆ ਗਿਆ। ਤੋ ਵਹੀਂ STF ਬਠਿੰਡਾ ਕੀ ASI ਰਾਜਪਾਲ ਸਿੰਘ ਨੇ ਬਤਾਇਆ ਕਿ ਉਨ੍ਹੇ ਇੱਕ ਗੁਪਤ ਸੂਚਨਾ ਮਿਲੀ ਥੀ ਕਿ ਨੌਜਵਾਨ ਨਸ਼ੇ ਕੇ ਕਾਰੋਬਾਰ ਸੇ ਜੁੜੇ ਹੋਏ ਹੈ। ਆਜ ਵੀ ਬੜੀ ਖੇਪ ਲੇਕਰ ਬਠਿੰਡਾ ਆ ਰਹੇ ਹੈ। ਵਹੀਂ STF ਬਠਿੰਡਾ ਕੀ ਟੀਮ ਦੁਆਰਾ ਬਠਿੰਡਾ ਸ਼੍ਰੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਪਰ ਮੌਜੂਦ ਮਾਲਵਾ ਕਾਲਜ ਟਰਾਂਸਪੋਰਟ ਨਗਰ ਨਜ਼ਦੀਕ ਗੁਰਪ੍ਰੀਤ ਸਿੰਘ ਔਰ ਸੁਖਜੀਤ ਸਿੰਘ ਦੋਨੋਂ ਨਿਵਾਸੀ ਭਾਂਗੀ ਬੰਦਰ ਕੋ 260 ਗ੍ਰਾਮ ਹੈਰੋਇਨ ਔਰ 350 ਨਸ਼ੀਲੀ ਗੋਲੀਆਂ ਸਹਿਤ ਕਾਬੂ ਕੀਆ ਗਿਆ। ਤੋ ਵਹੀਂ ਪ੍ਰਾਥਮਿਕ ਪੁੱਛਤਾਛ ਵਿੱਚ ਇਹ ਬਾਤ ਸਾਹਮਣੇ ਆਈ ਕਿ ਇਹ ਨੌਜਵਾਨ ਹੈਰੋਇਨ ਫਿਰੋਜ਼ਪੁਰ ਸੇ ਲੇਕਰ ਆਏ ਥੇ। ਦੋਨੋਂ ਨੌਜਵਾਨੋਂ ਕੇ ਖਿਲਾਫ਼ ਥਾਨਾ STF ਮੋਹਾਲੀ ਮੇਂ ਮਾਮਲਾ ਦਰਜ ਕੀਆ ਗਿਆ ਔਰ ਅਦਾਲਤ ਮੇਂ ਪੇਸ਼ ਕਰ ਪੁਲਿਸ ਰਿਮਾਂਡ ਹਾਸਿਲ ਕੀਆ ਜਾ ਰਹਾ ਹੈ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਇਹ ਹੈਰੋਇਨ ਕਿਸ ਵਿਅਕਤੀ ਸੇ ਲੇਕਰ ਆਏ ਥੇ ਔਰ ਆਗੇ ਕਿਸੇ ਸਪਲਾਈ ਕਰਨੀ ਥੀ। ਮਾਮਲਾ ਸੀ ਇਹ ਗੁਰਪ੍ਰੀਤ ਸਿੰਘ ਅਤੇ ਸੁਖਜੀਤ ਸਿੰਘ ਭਾਗੀ ਬੰਦਨ ਪਿੰਡ ਦੇ ਹੈ ਦੋ ਜਣੇ। ਇੱਧਰੋਂ ਅੰਮ੍ਰਿਤਸਰੋਂ ਫਿਰੋਜ਼ਪੁਰੋਂ ਹੈਰੋਇਨ ਲਿਆ ਕੇ ਅਤੇ ਇੱਧਰ ਸਪਲਾਈ ਕਰਦੇ। ਇਹ ਕਾਫੀ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਆ, ਪਹਿਲਾਂ ਵੀ ਇਹਨਾਂ 'ਤੇ ਕੇਸ ਦਰਜ ਆ। ਹੁਣ ਸਾਨੂੰ ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਮੰਗ ਲੱਗਣ ਨੂੰ, ਕਾਬੂ ਨਹੀਂ ਜਾ ਰਹੇ ਅਤੇ ਕੱਲ੍ਹ ਅਸੀਂ ਫਿਰ ਇਹ ਸ਼ਾਮ ਨੂੰ ਕਾਬੂ ਕਰ ਲਏ ਜਿਨ੍ਹਾਂ ਤੋਂ 260 ਗ੍ਰਾਮ ਹੈਰੋਇਨ ਅਤੇ 1350 ਨਸ਼ੀਲੀਆਂ ਗੋਲੀਆਂ। ਥਾਣਾ STF ਸੁਹਾਣਾ ਮੋਹਾਲੀ ਵਿੱਚ ਇਹਨਾਂ ਦੇ ਫੇਰ ਦਰਜ ਰਜਿਸਟਰ ਕੀਤੀ ਗਈ ਹੈ। ਥਰਮਲ ਥਾਣੇ 'ਚ ਬੰਦਾ ਹਵਾਲਾ ਤਾਂ ਅੱਜ ਇਹਨਾਂ ਪੇਸ ਅਦਾਲਤ ਕਰਕੇ ਪੁਲਿਸ ਆਉਣ ਲਵਾਂਗੇ। ਅੱਗੇ ਵੇਖਦੇ ਹਾਂ ਤਫਤੀਸ਼ ਕੀ ਕਹਿੰਦੀ ਆ, ਕਿੱਥੋਂ ਲਿਆਉਂਦੇ ਇਹ, ਕਿਹਨੂੰ ਦਿੰਦੇ ਇਹ, ਹਜੇ ਪੁੱਛੇ ਕਰਨੀ ਬਾਕੀ। ਲੈ ਕੇ ਆਏ ਸੀ ਇੱਧਰੋਂ ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆਏ ਸੀਗੇ। ਅੱਗੇ ਡਿਲੀਵਰੀ ਪਿੰਡ ਭਾਗੀ ਉਹਨਾਂ ਪਹੁੰਚਣਾ ਸੀ ਇਹਨਾਂ ਨੇ ਆਪਦੇ, ਉੱਥੇ ਨੇੜੇ ਤਲਵੰਡੀ ਸਾਹਿਬ ਬੁਰਾਣੇ ਦੇ ਏਰੀਏ 'ਚ ਪਾਸੇ ਪਾਸੇ ਇਹ ਜਿਹੜਾ ਸਪਲਾਈ ਕਰਦੇ ਆ। ਬਾਕੀ ਜੇ ਪੁੱਛਗਿਆ ਕਰਨੀ ਬਾਕੀ ਹੈ ਭਾਈ ਨਾਲ, ਜੋ ਹਾਲਾਤ ਸਾਹਮਣੇ ਆਉਂਦੇ ਪਹਿਲਾਂ। ਹਾਂ ਪਹਿਲਾਂ ਹੈਗੇ ਦੋ ਮੁਕੱਦਮੇ ਦਰਜ ਆ ਹੈਰੋਇਨ ਦੇ, ਇੱਕ 307 ਕੰਪਿਊਟਰ। ਹਾਂ ਦੋ, ਗੁਰਪ੍ਰੀਤ ਸਿੰਘ ਅਤੇ ਸੁਖਜੀਤ ਸਿੰਘ, ਇੱਕੋ ਪਿੰਡ ਦੇ ਰਹਿਣ ਵਾਲੇ ਆ, ਇੱਕੋ ਪਿੰਡ ਦੇ ਰਹਿਣ ਵਾਲੇ ਆ। ਰਲ ਕੇ ਇੱਕ ਜਿਹੜਾ ਸੁਖਪ੍ਰੀਤ ਆ ਉਹ ਛੋਟਾ, ਉਹਦਾ ਪਤਾ ਨਹੀਂ ਲੱਗਦਾ ਵੀ ਹਾਂ ਇਹ ਇਸ ਤਰ੍ਹਾਂ ਕੰਮ ਕਰਦਾ ਹੋਊਗਾ। ਦੇਖੋ ਹੁਣ FIR ਦਰਜ ਹੋ ਗਈ ਇਹਨਾਂ 'ਤੇ, ਅੱਗੇ ਪੁਸਟਮਾਰਟਮ ਲਵਾਂਗੇ, ਅੱਗੇ ਜੋ ਕਾਰਵਾਈ ਹੋਊਗੀ ਕਰੀਏ ਕਰਾਂਗੇ।
ਹੁਸ਼ਿਆਰਪੁਰ ਤਹਿਸੀਲ ਕੇ SDM ਕਾਰਿਆਲਯ ਮੇਂ ਅਚਾਨਕ ਆਗ ਲਗਨੇ ਕੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਕੇ ਕਾਰਨ ਕਾਰਿਆਲਯ ਮੇਂ ਰੱਖਾ ਹੁਆ ਪੁਰਾਨਾ ਰਿਕਾਰਡ ਪੂਰੀ ਤਰ੍ਹਾਂ ਸੇ ਜਲ ਕਰ ਖਾਕ ਹੋ ਗਿਆ। ਆਗ ਲਗਨੇ ਕੀ ਸੂਚਨਾ ਮਿਲਤੇ ਹੀ ਦਮਕਲ ਵਿਭਾਗ ਨੇ ਮੌਕੇ ਪਰ ਪਹੁੰਚ ਕਰ ਆਗ ਪਰ ਕਾਬੂ ਪਾਇਆ, ਲੇਕਿਨ ਤਬ ਤੱਕ ਕਾਫ਼ੀ ਨੁਕਸਾਨ ਹੋ ਚੁੱਕਾ ਥਾ। ਤੋ ਵਹੀ ਘਟਨਾ ਕੇ ਬਾਰੇ ਮੇਂ ਜਾਣਕਾਰੀ ਦੇਤੇ ਹੋਏ ਫਾਇਰ ਬ੍ਰਿਗੇਡ ਕੇ ਕਰਮਚਾਰੀ ਪਵਨ ਸੈਨੀ ਨੇ ਬਤਾਇਆ ਕਿ ਜੈਸੇ ਹੀ ਉਹਨੇ ਆਗ ਲਗਨੇ ਕੀ ਸੂਚਨਾ ਮਿਲੀ, ਉਹਨੇ ਤੁਰੰਤ ਮੌਕੇ ਪਰ ਪਹੁੰਚ ਕਰ ਆਗ ਬੁਝਾਨੇ ਕੀ ਕਾਰਵਾਈ ਸ਼ੁਰੂ ਕੀ। ਉਨਕੀ ਪੂਰੀ ਟੀਮ ਨੇ ਬੜੀ ਮਿਹਨਤ ਸੇ ਆਗ ਪਰ ਕਾਬੂ ਪਾਇਆ, ਜਿਸਸੇ ਅਨਿਆ ਦਸਤਾਵੇਜ਼ੋਂ ਔਰ ਇਮਾਰਤ ਕੋ ਬਚਾਇਆ ਜਾ ਸਕਾ। ਹਾਲਾਂਕਿ ਆਗ ਇਤਨੀ ਭੀਸ਼ਣ ਥੀ ਕਿ ਪੁਰਾਨਾ ਰਿਕਾਰਡ ਚਲ ਕਰ ਰਾਖ ਹੋ ਗਿਆ। ਦਮਕਲ ਵਿਭਾਗ ਨੇ ਇਹ ਵੀ ਸੁਨਿਸ਼ਚਿਤ ਕੀਆ ਕਿ ਆਗ ਇਮਾਰਤ ਕੇ ਅਨਿਆ ਹਿੱਸੋ ਤੱਕ ਨਾ ਫੈਲੇ ਔਰ ਇਸੇ ਪੂਰੀ ਤਰ੍ਹਾਂ ਸੇ ਨਿਯੰਤ੍ਰਿਤ ਕੀਆ ਗਿਆ। ਵਹੀਂ SDM ਕਾਰਿਆਲਯ ਕੇ ਅਧਿਕਾਰੀ ਸਰਬਜੀਤ ਸਿੱਧੂ ਨੇ ਇਸ ਘਟਨਾ ਪਰ ਖੇਦ ਵਿਅਕਤ ਕਰਦੇ ਹੋਏ ਬਤਾਇਆ ਕਿ ਜਬ ਵੀ ਸੁਬਹੇ ਕਾਰਿਆਲਯ ਪਹੁੰਚੇ ਤੋ ਇੱਕ ਕਰਮਚਾਰੀ ਨੇ ਉਹਨੇ ਬਤਾਇਆ ਕਿ ਰਿਕਾਰਡ ਵਾਲੇ ਕਮਰੇ ਮੇਂ ਆਗ ਲੱਗ ਗਈ ਹੈ। ਇਸਕੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਕੋ ਦੀ ਗਈ। ਹਾਲਾਂਕਿ ਆਗ ਪਰ ਕਾਬੂ ਪਾ ਲਿਆ ਗਿਆ, ਲੇਕਿਨ ਪੁਰਾਨਾ ਰਿਕਾਰਡ ਬਚਾਇਆ ਨਹੀਂ ਜਾ ਸਕਾ। ਉਹਨਾਂ ਨੇ ਕਿਹਾ ਕਿ ਇਹ ਰਿਕਾਰਡ ਕਈ ਵਰਸ਼ੋਂ ਸੇ ਕਾਰਿਆਲਯ ਮੇਂ ਰੱਖਾ ਹੁਆ ਥਾ ਔਰ ਇਸਮੇਂ ਕਾਫ਼ੀ ਮਹੱਤਵਪੂਰਨ ਦਸਤਾਵੇਜ਼ ਥੇ। ਪਵਨ ਕੁਮਾਰ ਸੈਨੀ, ਮੈਂ ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤਹਿਸੀਲ ਦੇ ਕੋਈ 8:30-9 ਦੇ ਕਰੀਬ ਸਾਨੂੰ 8:45 ਦੇ ਕਰੀਬ ਸੂਚਨਾ ਮਿਲੀ ਕਿ ਤਹਿਸੀਲ ਪਰ ਸਭ ਵਿੱਚ ਅੱਗ ਲੱਗੀ ਹੈ। ਅਤੇ ਮੈਂ ਅਤੇ ਗੁਰਦੀਪ ਸਿੰਘ ਡਰਾਈਵਰ ਫਾਇਰ ਬ੍ਰਿਗੇਡ ਦਾ ਟੈਂਡਰ ਲੈ ਕੇ ਇੱਥੇ ਪਹੁੰਚ ਗਏ ਹਾਂ। ਆ ਕੇ ਦੇਖਿਆ ਕਿ ਰਿਕਾਰਡ ਰੂਮ ਦੇ ਅੰਦਰ ਅੱਗ ਲੱਗੀ ਹੋਈ ਹੈ। ਰਿਕਾਰਡ ਰੂਮ ਵਾਲੇ ਕਨਫਰਮ ਨਹੀਂ ਹੈਗਾ ਕਿਸ ਚੀਜ਼ ਦਾ ਹੈਗਾ, ਇਹਨਾਂ ਦੇ ਅਧਿਕਾਰੀਆਂ ਨੂੰ ਪਤਾ ਹੋਏਗਾ ਕਿ ਸਾਰਾ ਹੀ ਸੜ ਗਿਆ ਕਿ ਕਿਸ ਤਰ੍ਹਾਂ। ਇਹ ਸਾਡੇ ਆਉਣ ਤੋਂ ਪਹਿਲਾਂ ਇਹ ਕੰਮ ਇਹਦਾ ਇੱਦਾਂ ਲੱਗ ਰਿਹਾ ਕਿ ਇਹਦਾ ਹੱਥ ਦਾ ਵੀ ਕੰਮ ਹੋ ਰਿਹਾ, ਇੱਦਾਂ ਲੱਗ ਨਹੀਂ ਰਿਹਾ ਕਿ ਇਹ ਪ੍ਰੈਜੈਂਟਲੀ ਕੰਮ ਹੋ ਰਿਹਾ ਲੱਗਦਾ, ਜਿਸ ਹਿਸਾਬ ਨਾਲ ਇਹ ਜਲ ਚੁੱਕਾ ਹੋਇਆ ਸਾਰਾ ਘੜ ਜਲ ਗਿਆ। ਹਾਂਜੀ, ਅੱਗ ਦਾ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਲੱਗੀ? ਅੱਗ ਤਾਂ ਨਹੀਂ ਹਜੇ ਕੋਈ ਕਾਰਨ ਪਤਾ ਨਹੀਂ ਲੱਗਿਆ, ਸਾਡੇ ਕੋਲ ਪਹਿਲਾਂ ਅੱਗ ਮੱਚੀ ਹੋਈ ਸੀ, ਤਕਰੀਬਨ ਖਤਮ ਹੋ ਗਈ। ਸਰਬਜੀਤ ਸਿੱਧੂ, ਜਿਹੜੀ ਅੱਗ ਲੱਗੀ ਕਿਸ ਚੀਜ਼ ਨੂੰ ਲੱਗੀ? ਇਹ ਕੋਈ 2005 ਜਾਂ 2002 ਦੇ ਜਿਹੜਾ ਵੇਸਟੇਜ ਰਿਕਾਰਡ ਹੁੰਦਾ ਨਾ ਇਲੈਕਸ਼ਨ ਦਾ ਕਹਿ ਲਈਏ, ਜਾਂ ਕੋਈ ਦਫ਼ਤਰ ਦਾ ਅਣ ਵਰਤਿਆ ਜਿਹਦੀ ਲੋੜ ਨਹੀਂ ਸਮਝੀ ਜਾਂਦੀ, ਉਹ ਸਟੋਕ ਕੀਤਾ ਹੋਇਆ ਸੀ ਕਿ ਕਦੇ ਕੋਈ ਫਾਈਲ ਨਾ ਗੁੰਮੀ ਹੋਵੇ। ਇਸ ਕਰਕੇ ਸਾਡੇ ਅਫਸਰਾਂ ਨੇ ਇਹਨੂੰ ਲੋਨ ਨਹੀਂ ਦਿੱਤਾ ਹੈਗਾ, ਅਤੇ ਇਹ ਸੈਪਰੇਟ ਪਿਆ ਸੀਗਾ। ਪਤਾ ਨਹੀਂ ਸ਼ਾਰਟ ਸਰਕਟ ਕਰਕੇ ਲੱਗੀ ਹੈ ਜਾਂ ਕੋਈ ਕੀ ਗੱਲਬਾਤ ਹੋਈ ਹੈਗੀ ਹੈ, ਅਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ। ਲੇਕਿਨ ਸਵੇਰੇ ਜਦੋਂ 8:55 'ਤੇ ਮੈਂ ਦਫ਼ਤਰ ਆ ਗਿਆ ਸੀਗਾ ਅਤੇ ਮੈਨੂੰ ਫੋਨ ਗਿਆ ਇਲੈਕਸ਼ਨ ਸੈੱਲ 'ਚੋਂ ਕਿ ਇੱਧਰ ਅੱਗ ਲੱਗੀ ਆ। ਮੈਂ ਆ ਕੇ ਦੇਖਿਆ ਅਤੇ ਦਰਵਾਜ਼ਾ ਬੰਦ ਸੀ, ਲੇਕਿਨ ਅੰਦਰੋਂ ਧੂੰਆਂ ਨਿਕਲ ਰਿਹਾ ਸੀਗਾ। ਪਰ ਅੱਗ 'ਤੇ ਕਾਬੂ ਪਾ ਲਿਆ ਗਿਆ? ਅੱਗ 'ਤੇ ਕਾਬੂ ਪਾ ਲਿਆ ਗਿਆ। ਜੋ ਰਿਕਾਰਡ ਆ ਉਹਨੂੰ ਆਪਾਂ ਇੰਨਾ ਜ਼ਰੂਰੀ ਨਹੀਂ ਕਹਿ ਸਕਦੇ ਕਿ ਬਹੁਤ ਕੋਈ ਪਬਲਿਕ ਦਾ ਜ਼ਰੂਰੀ ਰਿਕਾਰਡ ਸੜ ਗਿਆ ਜਾਂ ਦਫ਼ਤਰ ਦਾ ਕੋਈ ਜ਼ਰੂਰੀ ਰਿਕਾਰਡ ਸੜ ਗਿਆ, ਵੇਸਟੇਜ। ਪਠਾਨਕੋਟ ਜੋ ਕਿ ਅਤਿ ਸੰਵੇਦਨਸ਼ੀਲ ਜ਼ਿਲ੍ਹਾ ਹੈ, ਜਿਸਕੀ ਇੱਕ ਤਰਫ ਭਾਰਤ ਪਾਕ ਸੀਮਾ ਵ ਦੂਸਰੀ ਤਰਫ ਜੰਮੂ ਕਸ਼ਮੀਰ ਕੀ ਸੀਮਾ ਹੀ ਲਗਤੀ ਹੈ, ਜਿਸ ਕੋ ਲੇਕਰ ਪੁਲਿਸ ਹਰ ਸਮੇਂ ਅਲਰਟ ਪਰ ਰਹਿਤੀ ਹੈ। ਅਬ ਪਿਛਲੇ ਕਰੀਬ 2-3 ਮਹੀਨੋਂ ਸੇ ਪਠਾਨਕੋਟ ਮੇਂ ਅਲੱਗ ਅਲੱਗ ਜਗ੍ਹਾ ਪਰ ਸੰਦਿਗਧ ਵਿਅਕਤੀ ਦੇਖੇ ਜਾਣੇ ਕੀ ਖਬਰ ਸਾਹਮਣੇ ਆ ਰਹੀ ਹੈ, ਜਿਸ ਕੋ ਲੇਕਰ ਪੁਲਿਸ ਸਤਰਕ ਹੈ। ਤੋ ਵਹੀਂ ਪਠਾਨਕੋਟ ਕੀ ਭਾਰਤ ਪਾਕ ਸੀਮਾ ਸੇ ਸਟੇ ਗਾਉਂ ਛੋੜੀਆਂ ਮੇਂ ਇੱਕ ਮਹਿਲਾ ਦੁਆਰਾ ਸੋਹੇ 3 ਸੰਦਿਗਧ ਵਿਅਕਤੀ ਦੇਖੇ ਗਏ, ਜਿਨ੍ਹਾਂ ਨੇ ਘਰ ਕਾ ਦਰਵਾਜ਼ਾ ਖਟਖਟਾਇਆ ਔਰ ਜਿਨ੍ਹਾਂ ਨੇ ਮਹਿਲਾ ਸੇ ਕੁਛ ਪੈਸੇ ਮੰਗੇ, ਜਿਸਕੇ ਚਲਤੇ ਮਹਿਲਾ ਕੋ ਉਨ ਪਰ ਸੰਦੇਹ ਹੋਆ ਔਰ ਉਸਨੇ ਦਰਵਾਜ਼ਾ ਬਿਨਾਂ ਖੁੱਲ੍ਹੇ ਇਸਕੀ ਜਾਣਕਾਰੀ ਆਪਣੇ ਆਸ ਪਾਸ ਕੇ ਲੋਕੋ ਕੋ ਦੀ। ਲੇਕਿਨ ਜਬ ਤੱਕ ਲੋਕ ਇਕੱਠਾ ਹੋਤੇ ਤਬ ਤੱਕ ਵੇ ਤੀਨੋਂ ਮੌਕੇ ਸੇ ਫਰਾਰ ਹੋ ਗਏ ਔਰ ਗੰਨੇ ਕੇ ਖੇਤੋਂ ਮੇਂ ਛੁਪ ਗਏ, ਜਿਸਕੇ ਬਾਅਦ ਮੌਕੇ ਪਰ ਪਹੁੰਚੀ ਪੁਲਿਸ ਨੇ ਪੂਰੇ ਇਲਾਕੇ ਕੋ ਪੁਲਿਸ ਛਾਵਣੀ ਮੇਂ ਤਬਦੀਲ ਕਰ ਦਿਆ।
और ड्रोन के जरिए संदिग्ध व्यक्तियों को ढूंढा जा रहा है। फिलहाल अभी तक पुलिस के हाथ कुछ नहीं लगा। वहीं मौके पर पहुंचे एसएसपी पठानकोट ने कहा कि उन्हें जानकारी मिली थी कि यहां पर 3 संदिग्ध देखे गए हैं, जिनके चलते पूरे इलाके की छानबीन की जा रही है। सवेरे अज 10 बजे 11 बजे देखिए इतने सोड़िया पिंड बार बार एक घर है, उस घर के औरत कली सी। उस औरत ने देखा कि बाहर दरवाज़ा को खड़का रहा, दरवाज़ा खाण खड़का जो तो बहर वेख्या दरवाज़ा खोलिया नहीं है। उन्होंने 3 जोड़े शक्की व्यक्ति दिखाई देते हैं, वो कुछ पैसे की डिमांड कर रहे थे ते और उन्होंने पिछे जोड़े है कुछ जिस तरह कह सकते हैं कि बैग्स रुकसैक से वो लगे हुए थे। हालांकि उन्हें कोई हथियार वगैरह नहीं देखे, पर असी इस जो भी कोई साइटिंग होंगी है, जो कोई इस तरह की शक्की मूवमेंट होंगी है किसी पिंड, वी टेक इट वेरी सीरीयस, क्योंकि असं सीरीयस लैके चलते हैं। लोगों की जान माल की सुरक्षा दे साढ़े तो जिम्मेवारी है, इस करके असं इस लाइटली नहीं लै रहे। असं अपना जोड़ा इस एरिए ऑपरेशन लॉन्च कर रहे हैं, हंट कर रहे हैं, ठीक है। तो जिस तरह की भी अगर की सूचना होगी तुम देवे। जालंधर की ट्रैफिक पुलिस ने शहर में अंडरएज वाहन चालकों के खिलाफ सख्त रुख अपनाया है। बढ़ते सड़क हादसों और ट्रैफिक नियमों के उल्लंघन को देखते हुए पुलिस ने अब कम उम्र के वाहन चालकों के खिलाफ कड़ी कार्रवाई शुरू कर दी है। तो वहीं संविधान चौक पर तैनात एएसआई राजकुमार ने जानकारी दी कि शनिवार को सुबह से लेकर दोपहर तक करीब 10 से 12 चालान अंडरएज बच्चों के काटे गए, जो कि बिना लाइसेंस और बिना सुरक्षा उपकरणों के वाहन चला रहे थे। वहीं उन्होंने अभिभावकों से अपील की है कि वे अपने नाबालिग बच्चों को वाहन ना दें, क्योंकि कम उम्र के बच्चों के पास ना तो अनुभव होता है और ना ही वे ट्रैफिक नियमों का सही तरीके से पालन कर पाते हैं। इससे ना केवल उनकी सुरक्षा खतरे में पड़ती है, बल्कि सड़क पर चल रहे अन्य लोगों की भी जान जोखिम में आती है। पुलिस ने अंडर एज चालकों पर विशेष ध्यान केंद्रित करते हुए नाके पर जांच अभियान तेज कर दिया है। जालंधर से हलचल के लिए कैमरामैन रजनीश शर्मा की रिपोर्ट। असि भी वायलेशन चलान कर रहे हैं, वो तो वह जो अंडर एज ज्यादा फोकस दिता हुआ सीपा वालों, अंडर एज बच्चे एक्सीडेंट कराते बच्चे प्रॉब्लम देती है, ट्रिपलिंग ना कर हेलमेट पा के जा स्कूल नंबर प्लेट अपना जो हाई सिक्योरिटी नंबर वो नंबर अपने नौ एक पहले ऑडियो दफ्तर चलान कटे स्लिप ऑनलाइन चलाना हूँ हमारा ई चलान मशीन शुरू की है, जो अभी ऑनलाइन पैसे लै लेते हैं, जो हेलमेट का 1000 चलान करते हैं मौके से पेड़ करते हैं। किस तरह देखो बच्चों के पेरेंट्स अंडर एज बच्चे होंगे ने उन्होंने एक्टिवा दे देंगे मोटरसाइकिल देते व्हीकल देते हैं, की कहना चाहते हो पेरेंट्स को? पेरेंट्स को मैं ये कहना चाहता कि जो घरों निकलते बच्चे स्कूल जाते हैं उन्होंने हेलमेट पा के देन, जो अंडर एज ना भेजन। तकरीबन अभी मैं 10-12 जान करते हैं, ये 4 मैं बाइक बंद करते हैं, टिपरिंग भी नंबर प्लेट भी थी डॉक्यूमेंट भी। एक राज सवाल पूछना चाहना, जिदा कि ट्रैफिक के टोंक से रोकते मौके नाके रोकते हो, हाँ जी सर, कई फोन कराते हैं, कई अंडर एज बच्चे होंगे उन्होंने जो फोन की सुनते हुए बच्चे हम हरेक कोशिश करता मैं बच जावा, पर बजने लोग जी पुलिस है तो सेफ्टी नहीं खड़ी है, तुम जान माल की राखी नहीं खड़ी है, वो बजा रही तुम हेलमेट नहीं पाया वो तुम बजा रही है, ਟਿਪਰਿੰਗ ਕਰਦੇ ਤਾਂ ਬੈਲੈਂਸ ਖਰਾਬ ਹੁੰਦਾ ਹੈ ਤਾਂ ਕਰਦੇ ਕਿਤਾ ਨਹੀਂ ਤੇ ਪ੍ਰਸ਼ਾਸਨ ਮਦਦ ਕਰ ਰਹੀ ਹੈ ਕਿ ਆਮ ਜਨਤਾ ਨੂੰ ਪੇਰੈਂਟਸ ਨੂੰ ਸੋਚਣਾ ਚਾਹੀਦਾ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਲਈ। ਸਭ ਤੋਂ ਪਹਿਲੇ ਪੇਰੈਂਟਸ ਨੂੰ ਹੀ ਸੋਚਣਾ ਚਾਹੀਦਾ ਹੈ ਬਾਈ ਕੰਮ ਬਾਤ ਹੀ ਹੈ। ਲਿਬਾਸਾ ਹਸਪਤਾਲ ਅੰਮ੍ਰਿਤਸਰ ਕੋ ਕੈਟੇਗਰੀ 1 ਟ੍ਰਾਂਸਪਲਾਂਟ ਕੇ ਲਈ ਮਨਜ਼ੂਰੀ ਮਿਲ ਗਈ ਹੈ। ਇਸ ਮੌਕੇ ਪਰ ਮੀਡੀਆ ਕੋ ਜਾਣਕਾਰੀ ਦੇਤੇ ਹੋਏ ਲਿਬਾਸਾ ਹਸਪਤਾਲ ਕੇ ਡਾਕਟਰੋਂ ਨੇ ਕਿਹਾ ਕਿ ਭਾਰਤ ਮੇ ਹਰ 10 ਮਿੰਟ ਮੇ ਇੱਕ ਵਿਅਕਤੀ ਅੰਗ ਟ੍ਰਾਂਸਪਲਾਂਟ ਕੀ ਪ੍ਰਤੀਕਸ਼ਾ ਸੂਚੀ ਮੇ ਸ਼ਾਮਿਲ ਹੋ ਜਾਤਾ ਹੈ।
और अंगों की कमी के कारण हर दिन 20 लोग अपनी जान गंवा देते हैं। 3 लाख से अधिक मरीज अंगदान की प्रतीक्षा कर रहे हैं, लेकिन अंगदान की प्रतीक्षा कर रहे 10% से भी कम मरीज उस समय पर अंगदान कर देते हैं। इस अवसर पर डॉक्टर अविनाश श्रीवास्तव ने बताया कि लिवासा अस्पताल अमृतसर को कैडबरी किडनी ट्रांसप्लांट करने के लिए सरकार से मंजूरी मिल गई है और अस्पताल ने कैडबरी किडनी ट्रांसप्लांट के लिए मरीजों को रजिस्टर्ड करना शुरू कर दिया है। अमृतसर से हलचल के लिए सुनील खोसला की रिपोर्ट। लिवासा हॉस्पिटल के साथ एसोसिएटेड, तो 1 मंथ बैक जो हमने ट्रांसप्लांट किया पहला सिटी में, बच्चे का नाम जशनप्रीत था। तो एक्चुअली वो हमें फॉलो कर रहा था ऑलमोस्ट 1 साल 1.5 साल से। तो उसकी जो बेसिक डिजीज़ है, हम बोलते हैं कि नेफ्रोलॉजी में बोलते हैं IgA नेफ्रोपैथी, ग्लोमेरुलर डिजीज़ है, एक कॉमन कॉज है, कॉम्बिनेस्ट ग्लोमेरुलोनेफ्राइटिस है, जिससे कि किडनीज़ ख़राब होती है। तो ऑलमोस्ट हमने पहले हमारा इरादा था कि उसको हम ट्रांसप्लांट करें बिफोर कि वो डायलिसिस रीच करे, उसको हम प्रीएम्प्टिव ट्रांसप्लांट बोलते हैं। लेकिन उनकी कुछ थोड़ी सी घरेलू इश्यूज थे तो डोनर नहीं हो रहा था, तो फाइनली वो डायलिसिस पे आ गया। ऑलमोस्ट वो 3-4 महीने 5 महीने डायलिसिस पे रहा, तो उसके बाद ट्रांसप्लांट हुआ। जो डोनर थी वो उनकी मदर थी, तो ऐसे केसेस में सिंपल ही रहता है और ब्लड ग्रुप भी सेम था और बाकी जो वर्कअप भी वो भी नॉर्मल था। तो उसके बाद सारी इन्वेस्टिगेशन जो इन हाउस हुई उनकी, वो इम्यूनोलॉजिकल वर्कअप भी, बाकी जो फंक्शंस और जो इसके लिए होता है वर्कअप और प्रॉपर परमिशन सॉर्ट करके, तो उसका ट्रांसप्लांट हुआ पिछले महीने 18th of July। तो बिल्कुल अनइवेंटफुल था, सब कुछ सही है, अभी भी बच्चा बिल्कुल ठीक है, क्रिएटिनिन अराउंड 1 है उसका एंड ही इज़ डूइंग वेरी नाइसली, देयर नो प्रॉब्लम्स एट ऑल। तो फॉलो अप में आता है, तो कल लास्ट फॉलो अप था उनका, तो डॉक्टर पारस वो जो स्टंट होता है वो रिमूव किया है उसका, बिल्कुल अनइवेंटफुल है एंड ही इज़ डूइंग ग्रेट। मैं डॉक्टर पारस सैनी, यूरोलॉजिस्ट एंड ट्रांसफर सर्जन। आज से 4 साल पहले अमृतसर में मैंने ज्वाइन किया था। तो 4 साल के दौरान जब हमने देखा कि किडनी डिजीज़ की प्रॉब्लम बढ़ती जा रही है और अमृतसर के लोगों को स्पेशली अमृतसर से बाहर जाकर ट्रांसप्लांट कराना पड़ रहे हैं और यहाँ तक कोई भी सोर्स नहीं था, किसी भी हॉस्पिटल में ट्रांसप्लांट नहीं हो रहा था, तब से ही हमारे दिल में था कि हम अमृतसर के लोगों के लिए कुछ नया करें। फिर हमने ट्रांसप्लांट के लिए मैनेजमेंट की हेल्प, मैनेजमेंट को अपना ये बताया कि यहाँ के लोगों को बाहर जाना पड़ता है, उनको बहुत सारी प्रॉब्लम का फेस करना पड़ता है, बाहर स्टे रहेगा और रिलेटिव्स वगैरह नहीं रहेंगे तो और दिक्कत बढ़ जाएगी, फाइनेंशियल ज़्यादा पड़ता है, तो क्यों ना हम लोग अपनी टीम स्टार्ट करें। फिर मैनेजमेंट प्लस डॉक्टर अविनाश के साथ मिलकर फिर हमें डॉक्टर इमरान सर, डॉक्टर राधिका मैम ने ज्वाइन किया, तो हमारी बहुत अच्छी टीम बनी। उस टीम की वजह से हम लोग अपना पहला ट्रांसप्लांट कर पाए और आपको पहले ट्रांसप्लांट के बारे में बताकर हमें बहुत खुशी हो रही है कि हमारा पहला ट्रांसप्लांट बहुत अच्छा गया। जशन लड़का बहुत ही अच्छा है एंड बहुत केयरिंग है एंड उसके साथ अब पर्सनल बॉन्ड बन चुका है। इवन कि उसको कुछ भी काम करना होता है, घर के बाहर भी जाना होता है, तो वो हमें पूछ कर जाता है, तो उसके साथ ऐसा रिलेशन हो चुका है कि वे फैमिली बॉन्डिंग जैसी बन चुकी है। सो ऐसा पर्सनल जो एक्सपीरियंस फर्स्ट ट्रांसप्लांट का वो बहुत अच्छा रहा और 4 साल लग गए हमें इस काम के लिए। जैसे ही हमारी नई मैनेजमेंट ने टेक ओवर किया, हमें बहुत ज़्यादा फैसिलिटेट किया, बहुत ज़्यादा हमें ट्रांसप्लांट करने के लिए उन्होंने हेल्प आउट की, बेस्ट टीम लाकर दी और आज उसी मैनेजमेंट, इसी अच्छी टीम के कारण ही हम लोग अपना ट्रांसप्लांट बहुत अच्छे से कर पाए। सर, जो लोग ट्रांसप्लांट कराना चाहते हैं उनको क्या मैसेज देना है? उनको हम लोग यही ट्रांसप्लांट जो कराना चाहते हैं उनको हम लोग यही बताना चाहते हैं कि ट्रांसप्लांट है जो वो सबसे बेस्ट मॉडलिटी ऑफ ट्रीटमेंट है। डायलिसिस एक
ब्रिज है, बट डायलिसिस एक परमानेंट सोल्यूशन नहीं है। ट्रांसप्लांट के बाद जो क्वालिटी ऑफ लाइफ है वो बहुत ज़्यादा इम्प्रूव कर जाती है, तो इसलिए किसी भी र्यूमर्स में ना होकर के ट्रांसप्लांट खराब हो जाता है या ऐसा हो जाता है, उन सब र्यूमर से बाहर निकल कर हमें कंसल्ट करें। हमारे डॉक्टर अविनाश हैं, डॉक्टर इमरान हैं, डॉक्टर राधिका है, मैं हूँ, किसी से भी हमें कंसल्ट करें और अपना इलाज अच्छे से करवाएं। एंड कॉस्ट इफेक्टिव, कॉस्ट वाइज भी देखें तो ट्रांसप्लांट इज़ ए वन टाइम इन्वेस्टमेंट एंड इट इज़ ए वेरी कॉस्ट इफेक्टिव एज़ कम्पेयर टू अगर आप होल लाइफ स्पैन के दौरान डायलिसिस पे आने वाला खर्च, उसके आने वाली प्रॉब्लम्स में देखें तो कॉस्ट इफेक्टिव भी बहुत ज़्यादा है। तो सर, मेरे लोगों से यही रिक्वेस्ट है कि जो भी लोग इस डिजीज से सफ़र कर रहे हैं उनको अपनी अवेयरनेस के लिए हमारे पास आना चाहिए, ताकि उनके जो मिसकंसेप्शन है वो दूर हों और इस चीज़ की अवेयरनेस थ्रू मीडिया भी बढ़े और थ्रू हमारे चैनल्स के थ्रू भी बढ़ सके। अमृतसर में डॉक्टर अर्जुन वेद गुप्ता की ओर से एक प्रेस वार्ता की गई, जिसमें उन्होंने गैर सर्जिकल वाल्व रिप्लेसमेंट के बारे में जानकारी दी। इस दौरान उन्होंने कहा कि अब दिल के मरीजों के लिए दर्द रहित रेडियल एंजियोग्राफी भी उपलब्ध है, जो कि अक्सर ओपन हार्ट सर्जरी से अच्छा विकल्प है, और ये उन लोगों के लिए एक विकल्प हो सकता है जो दिल की सर्जरी नहीं कर पा सकती। उन्होंने कहा कि तवर आमतौर पर सुरक्षित होता है और ये सर्जरी के सर्जिकल एरोटिक वॉल्व रिप्लेसमेंट से बढ़िया नतीजे देती है व इससे दिल में खून के प्रवाह को बेहतर बनाने में मदद मिलती है। अमृतसर से हलचल के लिए सुनील खोसला की रिपोर्ट। मैं ही डॉक्टर अर्जुन वेद गुप्ता, सीनियर इंटरवेंशनल कार्डियोलॉजिस्ट, लवासा हॉस्पिटल अमृतसर तो। असी हुण गल कर रहे हैं टैवर बारे, जिहड़ा कि एक बहुत ही स्पैशलाइज प्रोसीजर है। इहदे च असी पेशेंट दे जिहड़े हार्ट दे वैल्व है ਉਹ ਬਦਲ ਸਕਦੇ ਹਾਂ ਇਹ ਬਿਨਾਂ ਛਾਤੀ ਖੋਲ੍ਹੇ। ਅਤੇ ਇਹ ਅਸੀਂ ਕਰਦੇ ਹਾਂ ਕਿ ਆਪਾਂ ਆਪਣੀ ਨਸ ਵਿੱਚੋਂ ਹੀ ਜਾ ਕੇ, ਠੀਕ ਹੈ, ਉਹਦੇ 'ਚ ਅਸੀਂ ਵੈਲਵ, ਜਿਹੜਾ ਪੁਰਾਣਾ ਵੈਲਵ ਹੈ, ਜਿਹੜਾ ਆਪਣਾ ਅੰਦਰੂਨੀ ਵੈਲਵ ਹੈ, ਠੀਕ ਹੈ, ਉਹਨੂੰ ਉਹਦੇ 'ਚ ਰਸਤਾ ਬਣਾ ਕੇ ਅਤੇ ਨਵਾਂ ਵੈਲਵ ਉੱਥੇ ਇੰਪਲਾਂਟ ਕਰ ਸਕਦੇ ਹਾਂ। ਅਤੇ ਇਹ ਨਵੀਂ ਤਕਨੀਕ ਆਈ ਹੈ, ਇਹਦੇ 'ਚ ਬਹੁਤ ਸਾਰੀ ਟੈਕਨੀਕਲ ਚੀਜ਼ਾਂ ਨੇ ਜਿਹੜੀ ਮੈਂ ਹੁਣ ਤਾਂ ਗੱਲ ਨਹੀਂ ਕਰਾਂਗਾ, ਪਰ ਜੇ ਤੁਸੀਂ ਇਹਦੇ ਬਾਰੇ ਹੋਰ ਕੁਛ ਜਾਣਨਾ ਚਾਹੁੰਦੇ ਹੋ ਪਲੀਜ਼ ਦੱਸੋ ਮੈਨੂੰ, ਮੈਂ ਉਹ 'ਚ ਚਾਨਣ ਪਾਉਂਦਾ। ਇਹਦੀ ਜੀ ਉਹਨਾਂ ਮਰੀਜ਼ਾਂ ਨੂੰ ਲੋੜ ਹੁੰਦੀ ਹੈ ਜਿਹਨਾਂ ਦੇ ਹਾਰਟ ਦੇ ਵੈਲਵ ਤੰਗ ਹੁੰਦੇ ਆ, ਜਿਹਨਾਂ ਨੂੰ ਸਾਹ ਚੜ ਰਿਹਾ ਦਵਾਈਆਂ 'ਤੇ ਰਹਿਣ ਦੇ ਬਾਵਜੂਦ, ਜਿਹਨਾਂ ਨੂੰ ਕੋਈ ਨਾ ਕੋਈ ਚੱਕਰ ਆ ਰਹੇ ਆ ਜਾਂ ਛਾਤੀ 'ਚ ਦਰਦ ਵੀ ਹੋ ਰਹੀ ਹੈ ਨਾਲ ਵੈਲਵ ਦੀ ਤੰਗੀ ਕਰਕੇ। ਸੋ ਇਹੋ ਜਿਹੇ ਮਰੀਜ਼ਾਂ ਨੂੰ ਅਸੀਂ ਇਹ ਟ੍ਰੀਟਮੈਂਟ ਦੇ ਸਕਦੇ ਹਾਂ। ਅਤੇ ਇਹਦੇ ਨਾਲ ਇਹ ਵੀ ਹੈ ਕਿ ਅਸੀਂ ਜਿਹੜਾ ਸਰਜਰੀ ਦਾ ਰਿਸਕ ਹੈ ਉਹ ਅਸੀਂ ਹਟਾ ਸਕਦੇ ਹਾਂ, ਖਾਸ ਕਰ ਉਹਨਾਂ ਲੋਕਾਂ ਲਈ ਜਿਨ੍ਹਾਂ ਦੀ ਮੂਵਮੈਂਟ ਜ਼ਿਆਦਾ ਨਹੀਂ ਹੈ, ਜਿਹੜੇ ਜ਼ਿਆਦਾ ਤੁਰਦੇ ਫਿਰਦੇ ਨਹੀਂ, ਜਿਨ੍ਹਾਂ ਦੇ ਫੇਫੜੇ ਪੂਰੇ ਕੰਮ ਨਹੀਂ ਕਰਦੇ। ਸੋ ਉਹਨਾਂ ਲੋਕਾਂ ਲਈ ਵੀ ਅਸੀਂ ਇਹ ਵੈਲਵ ਦੀ ਬਿਨਾਂ ਸਰਜਰੀ ਤੋਂ ਬਦਲਿਆ ਜਾ ਸਕਦਾ। ਤੁਸੀਂ ਜੇ ਪੇਸ਼ੈਂਟ ਦੀ ਏਜ ਦੀ ਗੱਲ ਕਰ ਰਹੇ ਹੋ, ਸੋ ਪੇਸ਼ੈਂਟ ਦੀ ਏਜ, ਇਹ ਦੇਖੋ ਇਹਦੇ 'ਚ ਕੋਈ ਏਜ ਨਹੀਂ ਹੈ ਇਹੋ ਜਿਹੀ ਕਿ ਜੇ ਪੇਸ਼ੈਂਟ ਨੂੰ ਬਿਮਾਰੀ ਹੈਗੀ ਹੈ ਜਿਹਨਾਂ ਨੂੰ ਵੈਲਵ ਬਦਲਣ ਦੀ ਲੋੜ ਹੈ, ਅਤੇ ਚਾਹੇ ਪੇਸ਼ੈਂਟ 70 ਦਾ ਹੋਏ ਚਾਹੇ 80 ਦਾ ਹੋਏ, ਅਤੇ ਸਪੈਸ਼ਲੀ ਜਿਹੜੇ ਜ਼ਿਆਦਾ ਏਜ ਦੇ ਹੈਗੇ ਨੇ ਲੋਕ, ਉਹਨਾਂ ਲਈ ਸਰਜਰੀ ਹੋਰ ਰਿਸਕੀ ਹੋ ਜਾਂਦੀ ਹੈ। ਸੋ ਉਹਨਾਂ 'ਚ ਆਪਾਂ ਇਹ ਟੈਕਨੀਕ ਨਾਲ ਵੈਲਵ ਬਦਲਿਆ ਜਾ ਸਕਦਾ। ਅਸੀਂ ਆਪਣੇ ਜਿਹੜੇ ਦੋਨੋਂ ਪੈਰਾਂ ਦੀਆਂ ਜਿਹੜੀ ਨਸਾਂ ਨੇ, ਲੱਤ ਦੀ ਜਿਹੜੀ ਨਸ ਹੈ, ਉਹਦੇ ਥਰੂ ਜਾ ਕੇ ਅਸੀਂ ਹਾਰਟ ਤੱਕ ਪਹੁੰਚਦੇ ਹਾਂ, ਅਤੇ ਜਿਹੜਾ ਆਪਣਾ ਪੁਰਾਣਾ ਵੈਲਵ ਹੈ ਉਹਨੂੰ ਰਸਤਾ ਖੋਲ੍ਹਦੇ ਹਾਂ ਉੱਥੇ, ਅਤੇ ਉੱਥੇ ਜਾ ਕੇ ਅਸੀਂ ਇੱਕ ਨਵਾਂ ਵੈਲਵ ਪਾ ਦਿੰਦੇ ਹਾਂ, ਅਤੇ ਉਹ ਨਵੇਂ ਵੈਲਵ ਨਾਲ ਪੇਸ਼ੈਂਟ ਦੇ ਜਿਹੜੇ ਸਿੰਪਟਮਸ ਨੇ, ਜਿਹੜਾ ਹਾਰਟ ਦਾ ਪੰਪ ਹੈ, ਉਹ ਸਾਰਾ ਕੁਝ ਬਿਹਤਰ ਹੋ ਜਾਂਦਾ। ਸੋ
ਇਹ ਮਤਲਬ ਬਹੁਤ ਹੀ ਸਿੰਪਲੀਫਾਈ ਤਰੀਕੇ ਨਾਲ ਦੱਸਿਆ। ਇਹ 'ਚ ਬਹੁਤ ਟੈਕਨੀਕਲ ਚੀਜ਼ਾਂ ਨੇ ਜਿਹੜੀ ਕਿ ਐਕਸਪਲੇਨ ਕਰਨਾ ਥੋੜ੍ਹੀ ਮੁਸ਼ਕਿਲ ਨੇ, ਪਰ ਬੇਸਿਕ ਚੀਜ਼ ਇਹੀ ਹੈ ਕਿ ਅਸੀਂ ਇੱਦਾਂ ਹੀ ਕਰਦੇ। ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਕੇ ਉਪਲਕਸ਼ ਮੇਂ ਸਥਿਤ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਕੇ ਸ਼੍ਰੀ ਰਾਮ ਹਾਲ ਮੇਂ ਸ਼੍ਰੀ ਦੇਵੀ ਤਲਾਬ ਮੰਦਿਰ ਪ੍ਰਬੰਧਕ ਕਮੇਟੀ ਦੁਆਰਾ ਨੰਦ ਉਤਸਵ ਮਨਾਇਆ ਗਿਆ। ਇਸ ਦੌਰਾਨ ਕਰਵਾਈ ਗਈ ਭਜਨ ਸੰਧਿਆ ਕਾ ਪ੍ਰਸਿੱਧ ਭਜਨ ਗਾਇਕ ਅਸ਼ੋਕ ਸ਼ਰਮਾ ਵ ਕੁਮਾਰ ਆਸ਼ੂ ਸ਼ਰਮਾ ਨੇ ਮਹਾਂਮੰਤਰ ਔਰ ਗੁਰੂ ਵੰਦਨਾ ਕੇ ਸਾਥ ਆਗਾਜ਼ ਕੀਆ। ਇਸ ਦੌਰਾਨ ਸ਼੍ਰੀ ਰਾਧਾ ਗੋਬਿੰਦ ਜੀ ਕਾ ਪਾਵਨ ਦਰਬਾਰ ਅਲੌਕਿਕ ਛਟਾ ਬਿਖੇਰਤਾ ਹੁਆ ਨਜ਼ਰ ਆਇਆ, ਜਿਸਕੇ ਬਾਅਦ ਭਜਨ ਗਾਇਕ ਅਸ਼ੋਕ ਸ਼ਰਮਾ ਔਰ ਕੁਮਾਰ ਆਸ਼ੂ ਸ਼ਰਮਾ ਨੇ ਆਪਣੇ ਪ੍ਰਭੂ ਭਜਨੋ ਕਾ ਗੁਣਗਾਨ ਕਰ ਉਪਸਥਿਤ ਭਕਤੋਂ ਕੋ ਝੂਮਨੇ ਪਰ ਵਿਵਸ਼ ਕਰ ਦਿਆ। ਨੰਦ ਕੇ ਲਾਲ ਕੇ ਜਨਮ ਕੇ ਬਾਅਦ ਬਧਾਈ ਹੋ ਕੇ ਸਵਰੋਂ ਕੇ ਸਾਥ ਉਪਸਥਿਤ ਸ਼ਰਧਾਲੂਓਂ ਕੋ ਬੱਚੋਂ ਕੇ ਖਿਲੌਨੇ ਮਿਸ਼ਟਾਨ ਵ ਪ੍ਰਸਾਦ ਵਿਤਰਿਤ ਕੀਆ ਗਿਆ। ਇਸ ਅਵਸਰ ਪਰ ਦੈਨਿਕ ਸਵੇਰਾ ਕੇ ਮੁੱਖ ਸੰਪਾਦਕ ਸ਼ੀਤਲ ਵਿੱਚ ਸ਼੍ਰੀ ਦੇਵੀ ਤਲਾਬ ਮੰਦਿਰ ਪ੍ਰਬੰਧਕ ਕਮੇਟੀ ਕੇ ਮਹਾਂਸਚਿਵ ਰਾਜੇਸ਼ ਵਿੱਚ ਨੇ ਵਿਸ਼ੇਸ਼ ਰੂਪ ਸੇ ਉਪਸਥਿਤ ਹੋਕਰ ਦੀਪ ਪ੍ਰਜਵਲਿਤ ਕਰ ਇਸ ਨੰਦ ਉਤਸਵ ਕੀ ਸ਼ੁਰੂਆਤ ਕੀ। ਇਸ ਮੌਕੇ ਪਰ ਸੁਰੇਂਦਰ ਅਗਰਵਾਲ, ਅਰੁਣ ਵਰਮਾ, ਰਾਜੂ ਸ਼ਰਮਾ, ਦੇਵਿੰਦਰ ਧਵਨ ਵੀ ਉਪਸਥਿਤ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ।
तख्त श्री दमदमा साहिब के जथेदार ज्ञानी हरप्रीत सिंह ने श्री गुरु ग्रंथ साहिब जी के संपूर्णता दिवस की देश विदेश में रह रही समूह गुरु नानक नामदेवा संगतों को बधाई दी। इस मौके पर मीडिया से बातचीत करते हुए उन्होंने कहा कि तख्त श्री दमदमा साहिब की धरती पर ये पावन दिवस बड़ी श्रद्धा और भावना के साथ मनाया जा रहा है। उन्होंने कहा कि श्री गुरु गोबिंद सिंह जी महाराज ने तख्त श्री दमदमा साहिब तलवंडी साबो की पावन धरती पर श्री गुरु ग्रंथ साहिब जी की संपूर्णता बख्शी थी। उन्होंने कहा कि भाई मनी सिंह जी को लिखारी नियुक्त किया गया और बाबा दीप सिंह जी को सह लिखारी नियुक्त किया गया था। इस दौरान उन्होंने सभी को श्री गुरु ग्रंथ साहिब जी द्वारा दिखाए गए मार्ग पर चलने के लिए प्रेरित भी किया। अमृतसर से हलचल के लिए सुनील खोसला की रिपोर्ट। वाहेगुरु जी का खालसा, वाहेगुरु जी की फतेह। जुग जुग अटल दीन दुनिया दे वाले धन धन साहिब श्री गुरु ग्रंथ साहिब सच्चे पातशाह जी के पावन संपूर्णता दिवस की समूह गुरु नानक नाम लेवा सिख संगत नू समुचे गुरु खालसा पंथ नू बहुत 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 बधाई। यो पावन दिहाड़ा है जदों धन धन साहिब श्री गुरु गोबिंद सिंह पातशाह जी ने तखत श्री दमदमा साहिब तलवंडी साबो की पावन धरती के उत्ते धन धन साहिब श्री गुरु ग्रंथ साहिब सच्चे पातशाह जी नूं संपूर्णता बख्शी। भाई मनी सिंह जी नूं लिखारी नियत किया, बाबा दीप सिंह जी नूं सह लिखारी नियुक्त किया। श्री गुरु तेग बहादुर साहब सच्चे पातशाह की पावन बाणी नूं श्री गुरु ग्रंथ साहिब सच्चे पातशाह के अंदर शामिल किया। इस पावन पवित्र दिहाड़े नूं सिख संगत संपूर्णता दिवस वजों हर साल समुचे सिख जगत दे विच ये पावन पुरब जिहड़ा है वह मनाउंदी है। तख्त श्री दमदमा साहिब की पावन धरती के उत्ते भी यह पावन दिहाड़ा बड़ी श्रद्धा भावना से उत्साह सहित अज मनाया जा रहा है। जुग जुग अटल साहिब श्री गुरु ग्रंथ साहिब सच्चे पातशाह जी की बाणी का फलसफा परिपूर्ण महान फलसफा है। अज जो दुनिया पदार्थवाद की चकाचौंध दे विच फसी हुई है, हर पासे कुरलाहट,
ਹਰ ਪਾਸੇ ਨਫ਼ਰਤ, ਹਰ ਪਾਸੇ ਈਰਖਾ, ਸਾੜਾ, ਦਵੈਸ਼ ਲੋਕ ਮਨਾਂ ਦੇ ਉੱਤੇ ਭਾਰੂ ਹੈ। ਕਿਤੇ ਝਗੜੇ ਹੋ ਰਹੇ ਨੇ, ਭਰਾਵਾਂ ਭਰਾਵਾਂ ਦੇ ਵਿਚਕਾਰ ਪੂੰਜੀ ਨੂੰ ਲੈ ਕੇ ਲੜਾਈ ਚੱਲ ਰਹੀ ਹੈ, ਕਿਤੇ ਦੋ ਮੁਲਕਾਂ ਦੇ ਵਿਚਕਾਰ ਲੜਾਈ ਚੱਲ ਰਹੀ ਹੈ, ਜਗ੍ਹਾ ਨੂੰ ਲੈ ਕੇ, ਜ਼ਮੀਨਾਂ ਨੂੰ ਲੈ ਕੇ, ਕਬਜ਼ੇ ਆਉਂਦੀ ਲੜਾਈ ਹੋ ਰਹੀ ਹੈ। ਤਾਂ ਐਸੀ ਹਾਲਾਤ ਦੇ ਵਿੱਚ, ਐਸੀ ਸਥਿਤੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਮਹਾਨ ਫਲਸਫਾ ਮਨੁੱਖਤਾ ਨੂੰ ਸ਼ਾਂਤੀ ਪ੍ਰਦਾਨ ਕਰਨ ਦੇ ਪੂਰੀ ਤਰ੍ਹਾਂ ਸਮਰੱਥ ਹੈ। ਆਓ ਸਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਫਲਸਫੇ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ। ਔਰ ਅਸੀਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਤਿਗੁਰੂ ਸਵੀਕਾਰਦੇ ਹਾਂ, ਅਸੀਂ ਇਸ ਮਹਾਨ ਫਲਸਫੇ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਦੇ ਵਿੱਚ ਦੁਨੀਆ ਭਰ ਦੇ ਵਿੱਚ ਆਪਣਾ ਯੋਗਦਾਨ ਪਾਈਏ। ਖਾਸ ਤੌਰ ਦੇ ਉੱਤੇ ਸਾਡੇ ਨੌਜਵਾਨ ਇਸ ਫਲਸਫੇ ਦੇ ਪ੍ਰਚਾਰਕ ਬਣ ਕੇ ਜਿੱਥੇ ਵੱਡੀ ਮਨੁੱਖਤਾ ਦੀ ਸੇਵਾ ਕਰ ਸਕਦੇ ਨੇ, ਮਨੁੱਖਤਾ ਨੂੰ ਅਮਨ ਅਤੇ ਭਾਈਚਾਰੇ ਦਾ ਸੁਨੇਹਾ ਦੇ ਸਕਦੇ ਨੇ, ਮਨੁੱਖਤਾ ਨੂੰ ਆਪਸ ਦੇ ਵਿੱਚ ਜਿਹੜਾ ਹੈ ਉਹ ਜੋੜਨ ਦਾ ਕਾਰਜ ਕਰ ਸਕਦੇ ਨੇ, ਆਓ ਅਸੀਂ ਰਲ ਮਿਲ ਕੇ ਇਸ ਮਹਾਨ ਫਲਸਫੇ ਨੂੰ ਅਸੀਂ ਜਿਹੜਾ ਹੈ ਦੁਨੀਆ ਭਰ ਦੇ ਵਿੱਚ ਫੈਲਾਉਣ ਦੇ ਲਈ ਯਤਨਸ਼ੀਲ ਹੋਈਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਮਹਾਨ ਫਲਸਫਾ ਹੈ, ਇਹ ਜਾਤ ਪਾਤ ਦੀਆਂ ਹੱਦਾਂ ਨੂੰ ਤੋੜਦਾ ਹੈ ਅਤੇ ਈਰਖਾ, ਸਾੜਾ ਅਤੇ ਦਵੈਸ਼ ਨੂੰ ਜਿਹੜਾ ਹੈ ਉਹ ਖਤਮ ਕਰਨ ਦਾ ਮਹਾਨ ਸੰਦੇਸ਼ ਦਿੰਦਾ, ਮਹਾਨ ਉਪਦੇਸ਼ ਦਿੰਦਾ। ਇਹਦੇ ਧਾਰਨੀ ਬਣੀਏ, ਖੰਡੇ ਬਾਟੇ ਦੀ ਪਹੁਲ ਛੱਕ ਕੇ ਗੁਰੂ ਵਾਲੇ ਬਣੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਨਤਮਸਤਕ ਹੋਈਏ, ਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ। ਇੱਕ ਵਾਰੀ ਫਿਰ ਸਮੁੱਚੇ ਸਿੱਖ ਜਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸੰਪੂਰਨਤਾ ਦਿਵਸ ਦੀਆਂ ਬਹੁਤ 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 ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਡਿਆਲਾ ਕਰੋ ਕਿ ਵਾਲਮੀਕਿ ਚੌਂਕੀ ਨਜ਼ਦੀਕ ਇੱਕ ਮੰਦਬੁੱਧੀ ਨੌਜਵਾਨ ਜੋ ਕਿ ਪਿਛਲੇ ਡੇਢ ਵਰਸ਼ ਸੀ ਯਹਾਂ ਰਹਿ ਰਿਹਾ ਹੈ, ਇਸ ਦੌਰਾਨ ਆਸ ਪਾਸ ਕੇ ਘਰੋਂ ਮੇ ਰਹਿਣੇ ਵਾਲੇ ਲੋਕੋ ਨੇ ਬਤਾਇਆ ਕਿ ਇਹ ਨੌਜਵਾਨ ਲਗਭਗ ਪਿਛਲੇ ਡੇਢ ਸਾਲ ਸੇ ਇਸ ਜਗ੍ਹਾ ਪਰ ਰਹਿ ਰਿਹਾ ਹੈ, ਇਹ ਕੁਛ ਬੋਲਤਾ ਵੀ ਨਹੀਂ ਹੈ, ਇਸਨੇ ਪੂਰੀ ਸਰਦੀ ਯਹਾਂ ਪਰ ਬਿਤਾਈ ਔਰ ਅਬ ਗਰਮੀ ਮੇਂ ਵੀ ਯਹਾਂ ਗੁਜ਼ਾਰਾ ਕਰ ਰਿਹਾ ਹੈ, ਵਹ ਬਰਸਾਤ ਮੇਂ ਵੀ ਬਾਹਰ ਭੀਗਤਾ ਰਹਿਤਾ ਹੈ, ਅਗਰ ਰੋਟੀ ਕੀ ਬਾਤ ਕੀ ਜਾਏ ਤੋ ਅਗਰ ਕੋਈ ਰੋਟੀ ਦੇ ਜਾਏ ਤੋ ਯੇ ਖਾ ਲੇਤਾ ਹੈ, ਨਹੀਂ ਤੋ ਕਈ ਕਈ ਦਿਨੋਂ ਤੱਕ ਭੂਖਾ ਹੀ ਬੈਠਾ ਰਹਿਤਾ ਹੈ, ਜਿਸਕੇ ਚਲਤੇ ਮੁਹੱਲਾ ਵਾਸੀਓ ਨੇ ਪ੍ਰਸ਼ਾਸਨ ਔਰ ਸਮਾਜ ਸੇਵੀ ਸੰਸਥਾਓਂ ਸੇ ਗੁਹਾਰ ਲਗਾਈ ਹੈ ਕਿ ਉਕਤ ਨੌਜਵਾਨ ਕੋ ਸੁਰੱਖਿਅਤ ਜਗ੍ਹਾ ਪਹੁੰਚਾਇਆ ਜਾਏ ਜਹਾਂ ਇਸਕਾ ਅੱਛੀ ਤਰ੍ਹਾਂ ਸੇ ਇਲਾਜ ਹੋ ਸਕੇ ਔਰ ਇਸੇ ਸਮੇਂ ਪਰ ਰੋਟੀ ਮਿਲ ਸਕੇ। ਜੰਡਿਆਲਾ ਗੁਰੂ ਸੇ ਹਲਚਲ ਕੇ ਲਈ ਅਸ਼ਵਨੀ ਸ਼ਰਮਾ ਕੀ ਰਿਪੋਰਟ। ਮੈਂ ਸਾਡੇ ਲਾਗੇ ਇੱਥੇ ਘਰ ਆ, ਇੱਥੇ ਸਾਡੇ ਅਤੇ ਇਹ ਬੰਦੇ ਨੂੰ ਇੱਥੇ ਸਾਲ ਹੀ ਹੋ ਚੱਲਿਆ, ਇੱਥੇ ਹੀ ਆ, ਨਾ ਨਹਾਉਂਦਾ, ਨਾ ਧੋਂਦਾ, ਨਾ ਰੋਟੀ ਦਾ ਟਿਕਾਣਾ ਇਹਦਾ, ਕੁਝ ਕੋਈ ਦੇ ਦੇ ਅਤੇ ਖਾ ਲਈ, ਅਤੇ ਨਾ ਬੋਲਦਾ ਹੀ ਆ ਕੁਝ, ਨਾ ਦੱਸਦਾ ਹੀ ਆ, ਅਤੇ ਲਾਗੇ ਬੱਚੇ ਲੇਡੀਜ਼ ਲੰਘਦੀਆਂ ਅਤੇ ਉਹ ਡਰਦੇ ਆ ਇਹ ਤੋਂ, ਕੋਈ ਗੰਦਾ ਮੰਦਾ ਇੱਦਾਂ ਹੀ ਸਮੈਲ ਅੱਤਦੀ ਆਉਂਦੀ ਆ, ਬੁਰਾ ਹਾਲ ਆ, ਅਤੇ ਇਹਨੂੰ ਕਈ ਵਾਰੀ ਤਾਂ ਕੋਈ ਰੋਟੀ ਦੇ ਦਿੰਦਾ ਅਤੇ ਕਈ ਵਾਰੀ ਕੋਈ ਨਹੀਂ ਦਿੰਦਾ, ਅਤੇ ਇਹਨੂੰ ਅਸੀਂ ਚਾਹੁੰਦੇ ਹਾਂ ਵੀ ਕਿਸੇ ਪਾਸੇ ਕੋਈ ਸੰਸਥਾ ਹੀ ਲੈ ਜੇ। ਅਸੀਂ ਕਮੇਟੀ 'ਚ ਵੀ ਕਿਹਾ ਦੋ ਵਾਰੀ, ਉਹ ਸਾਹਿਬ ਨਾਲ ਵੀ ਗੱਲ ਹੋਈ ਆ, ਕਰਦੇ ਹਾਂ ਕੋਈ ਨਹੀਂ ਕੋਈ ਸੁਣਦਾ, ਸ਼ਹਿਰ ਦੇ ਪ੍ਰਧਾਨ ਆ ਸਾਡੇ, ਉਹਨਾਂ ਨੇ ਇਹਨੂੰ ਦੋ ਤਿੰਨ ਵਾਰੀ ਉੱਥੇ ਭਜਵਾਇਆ ਵੀ ਆ ਕਮੇਟੀ 'ਚ, ਉਹ ਇੱਕ ਵਾਰੀ ਲੈ ਜਾਂਦੇ ਆ ਫਿਰ ਛੱਡ ਦਿੰਦੇ ਆ, ਉੱਥੋਂ ਫਿਰ ਦੂਜੇ ਦਿਨ ਵੇਖੋ ਤਾਂ ਇੱਥੇ ਤੁਰਿਆ ਫਿਰਦਾ ਹੁੰਦਾ। ਅਤੇ ਅਸੀਂ ਕਹਿੰਦੇ ਹਾਂ ਵੀ ਇਹ ਮੌਸਮ ਦੀ ਮਾਰ ਨਾਲ ਜਾਂ ਕੋਈ ਬਿਮਾਰੀ ਨਾਲ ਜੇ ਇਹਨੂੰ ਨੁਕਸਾਨ ਹੋ ਗਿਆ, ਮਰ ਗਿਆ, ਫਿਰ ਵੀ ਤੈਨੂੰ ਚੁੱਕਣ ਗੇੜਾ ਇੱਥੋਂ, ਅਤੇ ਇਹਨੂੰ ਜਿਉਂਦੇ ਨੂੰ ਕਿਤੇ ਲੈ ਕੇ ਕਿਤੇ ਟਿਕਾਣੇ ਲਾ ਦਿੱਤਾ ਜਾਵੇ। ਅਸੀਂ ਤਾਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਜਿਹੜੇ ਅਧਿਕਾਰੀ ਨੇ ਕਿਉਂ ਕੰਨੀ ਕੇਸ ਮਾਰ ਕੇ ਬੈਠੇ ਆ, ਇਹਨੂੰ ਵਿਚਾਰੇ ਨੂੰ ਖੜ ਕੇ ਕਿਸੇ ਸੰਸਥਾ 'ਚ ਦੇਣ ਜਿੱਥੇ ਤਾਂ ਰੋਟੀ ਪਾਣੀ ਦਾ ਟਿਕਾਣਾ ਹੋਵੇ, ਨਹਾਉਣ ਧੋਣ ਦਾ ਟਿਕਾਣਾ ਹੋਵੇ ਸਾਰਾ। ਇਹਨੂੰ ਸਾਲ ਕੇ ਲਗਭਗ ਹੋ ਗਿਆ ਵਾ, ਅਤੇ ਇੱਥੇ ਹੀ ਚੁੱਪ ਕਰਕੇ ਬਹਿ ਰਹਿੰਦਾ ਵਾ, ਅਤੇ ਜੇ ਕੋਈ ਰੋਟੀ ਪਾਣੀ ਦੇ ਜਾਵੇ ਤਾਂ ਉਹ ਛਕ ਲੈਣਾ ਵਾ, ਅਤੇ ਬੋਲਦਾ ਨਹੀਂ ਗਾ, ਅਤੇ ਜੇ ਆਵਾਜ਼ ਮਾਰੀਏ ਤਾਂ ਸੁਣਦਾ ਹੈਗਾ ਵਾ, ਅਤੇ ਉੱਦਾਂ ਨਹੀਂ ਇਹਨੂੰ ਕੁਛ, ਮਤਲਬ ਵੀ ਬੋਲਦਾ ਨਹੀਂ ਗਾ। ਹੁਣ ਗੁੰਗੇ ਦਾ ਤਾਂ ਪਤਾ, ਬੋਲੇ ਤਾਂ ਮਤਲਬ ਨਾ ਬੋਲੇ ਜਾਂ ਇਸ਼ਾਰਾ ਕਰੇ, ਕੁਛ ਨਹੀਂ ਦੱਸਦਾ,
ਨਾ ਕੋਈ ਇਸ਼ਾਰਾ ਕਰਦਾ ਨਾ ਨਹੀਂ ਪਤਾ ਹੀ ਨਹੀਂ ਕਿੱਥੋਂ ਆਇਆ ਹੋਇਆ ਪਰ ਰਹਿਣ ਬਸ ਏਦਾਂ ਹੀ ਪਿਆ ਰਹਿੰਦਾ ਇੱਥੇ ਹੀ ਰਹਿੰਦਾ ਜ਼ਿਆਦਾ ਥੋੜਾ ਬੜਾ ਲਾਗੇ ਬੰਨੇ ਆ ਬਸ ਸਮੱਸਿਆ ਉਹੀ ਆ ਵੀ ਲਾਗੇ ਗੰਦ ਗੁੰਦ ਜਿਹਾ ਪਾਉਂਦਾ ਵਾ ਤੇ ਮਤਲਬ ਗੋਭਾ ਆਉਂਦੀ ਆ ਇਹਦੇ ਕੋਲੋਂ ਵੀ ਜਦੋਂ ਲਾਗੋਂ ਬਾਜ਼ਾਰ ਚੋਂ ਲੰਘਦੇ ਆ ਤੇ ਲੋਕੀ ਸਾਰੇ ਮਤਲਬ ਡਰਦੇ ਵੀ ਆ ਬੱਚੇ ਕੌਣ ਆ ਕਿੱਦਾਂ ਆ ਇਹ ਮੈਂ ਤੇ ਨਹੀਂ ਕੀਤੀ ਓਦਾਂ ਮਤਲਬ ਲਾਗੇ ਬੰਨੇ ਕਈਆਂ ਨੇ ਕੀਤੀ ਹੋਈ ਆ ਤੇ ਮੈਂ ਆਪਾਂ ਸਿੱਧੇ ਨਾਤੇ ਤੌਰ ਤੇ ਨਹੀਂ ਕੀਤੀ ਮੰਗ ਇਹੋ ਵੀ ਇਹਨੂੰ ਆਪਣਾ ਕਿਤੇ ਟਿਕਾਣੇ ਪਹੁੰਚਾਇਆ ਜਾਵੇ ਘਰ ਪਹੁੰਚਾਇਆ ਜਾਵੇ ਕੋਈ ਲੱਭ ਕੇ ਕੋਈ ਕਰਕੇ ਚੱਲਦੀਆਂ ਵਾ ਉਹ ਲੈ ਜਾਣ ਜਾਂ ਕੋਈ ਨਾ ਕੋਈ ਕੁਛ ਨਾ ਕੁਛ ਮਤਲਬ ਇਹਦਾ ਹੋਵੇ ਸਾਲ ਤੋਂ ਪਲੱਸ ਹੀ ਹੋ ਗਿਆ ਜੀ ਇੱਥੇ ਬੈਠੇ ਨੂੰ ਅਤੇ ਇੱਥੇ ਸੌਂਦਾ ਵਾ ਇੱਥੇ ਕੋਈ ਰੋਟੀ ਦੇ ਦੇ ਖਾ ਲੈਂਦਾ ਵਾ ਅਤੇ ਬੋਲਦਾ ਬਲਦਾ ਕੁਛ ਨਹੀਂ ਆ ਬੀੜੀਆਂ ਬੁੜੀਆਂ ਪੀ ਛੱਡਦਾ ਅਤੇ ਕੰਧ ਪਾ ਛੱਡਦਾ ਇੱਥੇ ਪ੍ਰਸ਼ਾਸਨ ਨੂੰ ਅਸੀਂ ਕਾਫੀ ਵਾਰੀ ਇੱਥੇ ਕਿਹਾ ਕਮੇਟੀ ਘਰ ਵੀ ਇਕੱਠੇ ਹੋ ਗਏ ਇੱਥੋਂ ਸਾਰੇ ਗੁਆਂਢੀਆਂ ਗੁਆਂਢੀਆਂ ਨੇ ਅਤੇ ਪਰ ਕੋਈ ਸੁਣਦਾ ਨਹੀਂ ਸਾਡੇ ਸਾਡੀ ਇਹੋ ਅਪੀਲ ਆ ਵੀ ਚਲੋ ਵੀ ਇਨਸਾਨ ਆ ਕਿਤੇ ਇਹਨੂੰ ਕੋਈ ਧਾਰਮਿਕ ਸੰਸਥਾ ਜਾਂ ਕੋਈ ਵੀ ਸੱਜਣ ਮਿੱਤਰ ਜਿੱਥੇ ਕਿਤੇ ਇਹਦਾ ਰਹਿਣ ਵਸੇਰਾ ਹੋ ਜਾਵੇ ਅਤੇ ਇਹ ਆਪਣਾ ਇਲਾਜ ਲੂ ਜਾਂ ਜਿੱਦਾਂ ਵੀ ਕੁਛ ਮੈਂਟਲੀ ਡਿਸਟਰਬ ਜਾਂ ਕਿੱਦਾਂ ਵੀ ਇਹਨੂੰ ਠੀਕ ਕੀਤਾ ਜਾਵੇ ਸਾਡੀ ਪਰੇਸ਼ਾਨੀ ਕੋਈ ਹੋਰ ਮੰਗ ਆ ਇਹਨੂੰ ਆਪਣੇ ਕੋਲ ਬੁਲਾ ਕੇ ਅਤੇ ਆਪਣੇ ਟਿਕਾਣੇ ਲਾਇਆ ਜਾਵੇ ਨਹੀਂ ਭਾਜੀ ਕਦੇ ਬੋਲਦਿਆਂ ਵੇਖਿਆ ਨਹੀਂ ਆਪਾਂ ਨੂੰ ਹਾਂ ਬਸ ਇੱਦਾਂ ਚੁੱਪ ਰਹਿੰਦਾ ਬੀੜੀ ਬਾੜੀ ਪੀਲੀ ਜਾਂ ਕੋਈ ਰੋਟੀ ਦੇਗਾ ਖਾੜੀ ਨਹੀਂ ਤਾਂ ਇੱਥੇ ਮੀਂਹ ਕਣ ਜਿੱਦਾਂ ਬਾਹਰ ਹੀ ਤਕਰੀਬਨ ਸਾਲ ਹੀ ਹੋ ਗਿਆ ਇਹਨੂੰ ਸਿਆਲ 'ਚ ਭਾਜੀ ਪੌੜੀਆਂ ਥੱਲੇ ਮਾੜਾ ਅਰੇਂਜਮੈਂਟ ਕੀਤਾ ਸੀ ਥੱਲੇ ਇੱਥੇ ਲੰਮੇ ਲੰਮੇ ਪੈ ਜਾਂਦਾ ਨਹੀਂ ਤਾਂ ਬਾਹਰ ਹੀ ਤਾਂ ਰਜਾਈ ਲੈ ਕੇ ਪ੍ਰਸ਼ਾਸਨ ਕੋਈ ਮੰਗ ਕਰਦੇ ਹਾਂ ਵੀ ਇਹਨੂੰ ਮਤਲਬ ਆਪਣੀ ਕਿ ਧਾਰਮਿਕ ਸੰਸਥਾ ਪ੍ਰਸ਼ਾਸਨ ਇਹਨੂੰ ਖੜ ਕੇ ਇਹਦਾ ਇਲਾਜ ਕਰਾਇਆ ਜਾਵੇ ਅਤੇ ਇਹਨੂੰ ਆਪਣੇ ਕੋਲ ਰੱਖਿਆ ਜਾਵੇ ਇੱਥੇ ਤਾਂ ਬਹੁਤ ਬੁਰਾ ਹਾਲ ਹੈ ਕਰੀ ਡੈਥ ਵੀ ਹੋ ਸਕਦੀ ਕਹਿੰਦੇ ਸਰਦੀਆਂ ਆਉਣ ਵਾਲੀਆਂ ਮਾਂ ਬੰਗਲਾ ਮੁਖੀ ਧਾਮ ਗੁਲਮੋਹਰ ਸਿਟੀ ਨਜ਼ਦੀਕ ਲੰਮਾ ਪਿੰਡ ਚੌਂਕ ਜਲੰਧਰ ਵਿੱਚ ਮਾਂ ਬੰਗਲਾ ਮੁਖੀ ਜੀ ਕੇ ਨਿਮਿਤ ਸ਼ਰੰਖਲਾਬੱਧ ਸਪਤਾਹਿਕ ਦਿਵਯ ਹਵਨ ਯੱਗ ਦਾ ਆਯੋਜਨ ਕੀਤਾ ਗਿਆ ਸਰਵਪ੍ਰਥਮ ਬ੍ਰਹਮਣੂ ਦੁਆਰਾ ਮੁਖੀ ਯਜਮਾਨ ਸੇ ਪੰਚੋਪਚਾਰ ਪੂਜਨ ਸ਼ੋਰਸ਼ੋਪਚਾਰ ਪੂਜਨ ਨਵਗ੍ਰਹਿ ਪੂਜਨ ਉਪਰੰਤ ਹਵਨ ਯੱਗ ਵਿੱਚ ਅਹੁਤੀਆਂ ਡਲਵਾਈ ਗਈ ਤਾਂ ਵਹੀਂ ਸਿੱਧ ਮਾਂ ਬੰਗਲਾ ਮੁਖੀ ਧਾਮ ਕੀ ਪ੍ਰੇਰਕ ਪ੍ਰਵਕਤਾ ਨਵਜੀਤ ਭਾਰਦਵਾਜ ਨੇ ਦਿਵਯ ਹਵਨ ਯੱਗ ਪਰ ਉਪਸਥਿਤ ਪ੍ਰਭੂ ਭਕਤੋਂ ਕੋ ਮਨੁਸ਼ਯ ਕੇ ਜੀਵਨ ਮੇਂ ਮਾਤਾ ਪਿਤਾ ਔਰ ਅਧਿਆਤਮ ਕੇ ਮਹੱਤਵ ਕੋ ਸਮਝਾਤੇ ਹੋਏ ਕਿਹਾ ਕਿ ਮਾਤਾ ਪਿਤਾ ਕਾ ਸਨਮਾਨ ਕਰਨਾ ਚਾਹੀਏ ਉਨਕੀ ਸੇਵਾ ਸੇ ਮੁਖ ਨਹੀਂ ਮੋੜਨਾ ਚਾਹੀਏ ਜੀਵਨ ਮੇਂ ਮਾਤਾ ਪਿਤਾ ਔਰ ਗੁਰੂ ਕਾ ਸਥਾਨ ਸਭਸੇ ਊਚਾ ਹੋਤਾ ਹੈ ਵਹੀਂ ਉਹਨਾਂ ਨੇ ਕਿਹਾ ਕਿ ਉਨਤੀ ਕਾ ਰਾਸਤਾ ਅਧਿਆਤਮ ਸੇ ਹੋਕਰ ਚਾਹਤਾ ਹੈ ਇਸ ਲਈ ਤਰੱਕੀ ਕੇ ਲਈ ਅਧਿਆਤਮ ਜ਼ਰੂਰੀ ਹੈ ਇਸ ਅਵਸਰ ਪਰ ਪੂਨਮ ਪ੍ਰਭਾਕਰ ਸਰੋਜ ਵਾਲਾ ਗੁਰਵੀਰ ਰਾਕੇਸ਼ ਪ੍ਰਭਾਕਰ ਸਮੀਰ ਕਪੂਰ ਅਮਰਿੰਦਰ ਕੁਮਾਰ ਸ਼ਰਮਾ ਬਾਬਾ ਹਲਚਲ ਗੁਰਪ੍ਰੀਤ ਸਿੰਘ ਵੀਰੇਂਦਰ ਸਿੰਘ ਬਲਦੇਵ ਸਿੰਘ ਸਹਿਤ ਭਾਰੀ ਸੰਖਿਆ ਮੇਂ ਭਕਤਜਨ ਉਪਸਥਿਤ ਰਹੇ ਵਹੀ ਹਵਨ ਯੱਗ ਉਪਰੰਤ ਵਿਸ਼ਾਲ ਲੰਗਰ ਮੰਡਾਰੀ ਕਾ ਆਯੋਜਨ ਵੀ ਕੀਤਾ ਗਿਆ ਜਲੰਧਰ ਸੇ ਹਲਚਲ ਕੀ ਕੈਮਰਾਮੈਨ ਸੁਰਿੰਦਰ ਬਾਵਾ ਕੀ ਰਿਪੋਰਟ ਮਾਂ ਬਗਲਾ ਮੁਖੀ ਜੀ ਦੀ ਕਿਰਪਾ ਦੇ ਨਾਲ ਅਸੀਮ ਕਿਰਪਾ ਦੇ ਨਾਲ ਅੱਜ ਮਾਂ ਬਗਲਾ ਮੁਖੀ ਧਾਮ ਗੁਰਮੋਹਰ ਸਿਟੀ ਨਜ਼ਦੀਕ ਲੰਮਾ ਪਿੰਡ ਚੌਂਕ ਜਲੰਧਰ 'ਚ ਮਹਾਮਾਈ ਦੇ ਨਿਮਿਤ ਜਿਹੜਾ ਦਿਵਯ ਹਵਨ ਯੱਗ ਸਪਤਾਹਿਕ ਹੁੰਦਾ ਉਹ ਸੰਪੰਨ ਹੋਇਆ ਔਰ ਬੜੀ ਭਾਰੀ ਬਰਸਾਤ ਦੇ ਵਿੱਚ ਵੀ ਸ਼ਰਧਾਲੂਆਂ ਦੇ ਜਿਹੜਾ ਸੰਖਿਆ ਔਰ ਸ਼ਰਧਾਲੂਆਂ ਦੀ ਜਿਹੜੀ ਸ਼ਰਧਾ ਹੈ ਉਹ ਠਾਠਾ ਮਾਰਦੀ ਸੀ ਔਰ ਮਹਾਮਾਈ ਦੇ ਹਵਨ ਯੱਗ ਦੇ ਵਿੱਚ ਬਹੁਤ ਸਾਰੀ ਸੰਗਤ ਨੇ
ਬੜ ਚੜ੍ਹ ਕੇ ਭਾਗ ਲਿਆ। ਸਾਡੀ ਮਹਾਮਾਈ ਦੇ ਚਰਣਾਂ 'ਚ ਇਹੀ ਵਾਰੰਵਾਰ ਅਰਦਾਸ ਬੇਨਤੀ ਹੈ, ਇਹ ਜਗਦੰਬਾ ਆਪਣੇ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ, ਸਰੀਰਕ ਨਿਰੋਗਤਾ ਦਿਓ, ਘਰ ਪਰਿਵਾਰ ਸੁੱਖ ਸ਼ਾਂਤੀ ਦਿਓ। ਔਰ ਇਸ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਹਰ ਵੀਰਵਾਰ ਸਵੇਰੇ 6:30 ਤੋਂ 7:30 ਨਿਸ਼ੁਲਕ ਹਵਨ ਯੱਗ ਦਾ ਆਯੋਜਨ ਕੀਤਾ ਜਾਂਦਾ। ਕੋਈ ਵੀ ਮਾਂ ਭਗਤ ਆ ਕੇ ਮਹਾਮਾਈ ਦੇ ਦਰਬਾਰ 'ਤੇ ਆਪਣੀ ਹਾਜ਼ਰੀ ਲਗਵਾ ਸਕਦਾ, ਹਵਨ ਯੱਗ ਵਿੱਚ ਆਹੁਤੀ ਡਾਲ ਸਕਦਾ। ਜਕਾਰਾ ਬਗਲਾ ਮੁਖੀ ਮਾਤਾ ਜੀ ਦਾ ਬੋਲ ਸਾਚੇ। अखिल भारतीय दुर्गा सेना संगठन की ओर से साप्ताहिक मां बंगलामुखी हवन यज्ञ का आयोजन प्राचीन शिव मंदिर मोरिया पुल में श्री श्री एक्सवाट महाराज स्वामी सिकंदर जी की अध्यक्षता में किया गया, जिसमें आचार्य पंडित चक्रदेव जोशी ने वैदिक मंत्र उच्चारण कर सभी देवी देवताओं का आवाहन कर अग्नि प्रज्वलित कर हवन यज्ञ का शुभारंभ किया। तो वहीं अखिल भारतीय दुर्गा सेना संगठन के अश्विनी यादव ने बताया कि ये हवन यज्ञ श्री श्री एक्सवाट महाराज स्वामी सिकंदर एवं गुरु माता नीरज रतन सिकंदर जी की प्रेरणा से हर सप्ताह करवाया जाता है। वे उन्होंने कहा कि भक्तों द्वारा हवन यज्ञ में आहुतियाँ डालकर विश्व की मंगल कामना की गई। इस अवसर पर श्री श्री एक्सवाट महाराज स्वामी सिकंदर, गुरु माता नीरज रतन सिकंदर, देवेश राम सिकंदर, पंडित चक्रदेव जोशी, अश्विनी कुमार यादव, अमित गुप्ता, अखिल भारतीय दुर्गा सेना संगठन की महिला विंग की लक्ष्मी शर्मा, पूजा शर्मा, मीना जैन, नीना ज्वैरत सहित असंख्य भक्तजन भी उपस्थित रहे। जालंधर से हलचल के लिए कैमरामैन सुदेश भगत की रिपोर्ट। ओम हरिम बगला मुखी सर्व दुष्टानम वाचम मुखम पदम स्तंभे जीवा किले किले बुद्धि विनाशे हरिम स्वाहा। ओम हरिम बगला मुखी सर्व दुष्टानम वाचम मुखम पदम स्तंभे जीवा किले किले बुद्धि विनाशे हरिम स्वाहा। ओम हरिम बगला मुखी सर्व दुष्टानम वाचम मुखम पदम स्तंभे जीवा किले किले बुद्धि विनाशे हरिम स्वाहा। ओम हरिम बगला मुखी सर्व दुष्टानम वाचम मुखम पदम स्तंभे जीवा किले किले बुद्धि विनाशे हरिम स्वाहा। आरब अंत में हलचल की गतिविधियों पर एक नजर फिर से। जालंधर के पौश इलाके लाजपत नगर में पुलिस और नशा तस्करों के बीच हुई मुठभेड़, एक तस्कर घायल, हथियार व नशीली पदार्थ किए बरामद। जालंधर कमिश्नरेट पुलिस ने महिला से छेड़छाड़ करने वाले दो आरोपियों को किया गिरफ्तार, वारदात में इस्तेमाल किया गया हथियार किया बरामद। बठिंडा एसटीएफ की टीम ने दो नशा तस्करों को किया गिरफ्तार, 260 ग्राम हेरोइन, 1350 नशीली गोलियां की बरामद। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।